ਅੱਜ ਅਸੀਂ ਉਹ ਦੋ ਚਿਹਰਿਆਂ ਤੇ ਜਿਹੜੀ ਆ ਤੁਹਾਨੂੰ ਝਾਤ ਮਰਾਵਾਂਗੇ। ਖਾਸ ਤੌਰ ਤੇ ਉਹ ਵੱਡੇ ਚਿਹਰੇ ਨੇ ਜਾਨ ਕਿ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ ਤੇ ਦੂਜਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨਕੇ ਸ਼ਰਮਾ। ਤੁਹਾਨੂੰ ਇਹ ਵੀ ਦੱਸਾਂਗੇ ਕਿ ਬਹੁਤ ਚਰਚਿਤ ਕੈਪਟਨ ਅਮਰਿੰਦਰ ਸਿੰਘ ਦੇ ਸਿਸਮਾ ਫਾਰਮ ਦੀ ਕੀਮਤ ਕਿੰਨੀ ਆ ਤੇ ਉਹਨਾਂ ਦੇ ਪਟਿਆਲਾ ਮੋਤੀ ਮਹਿਲ ਜਿੱਥੇ ਰਹਿਸ਼ ਆ ਉਹਨਾਂ ਦੀ ਉਹਦੀ ਕੀਮਤ ਕਿੰਨੀ। ਇਹਨਾਂ ਦੋਨਾਂ ਦੇ ਜਿਹੜੀ ਅਕਾਊਂਟ ਦੀ ਗੱਲ ਕੀਤੀ ਜਾਵੇ, ਕਿੰਨਾ ਅਕਾਊਂਟ ਦੇ ਵਿੱਚ ਪੈਸਾ ਹੈ, ਕਿੰਨੀ ਜਾਇਦਾਦ ਹੈ, ਕਿੰਨੇ ਪਰਚੇ ਦਰਜ ਨੇ। ਪ੍ਰਨੀਤ ਕੌਰ ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਨੇ, ਉਹਨਾਂ ਨੇ 31,87,780 ਰੁਪਏ ਦੀ ਜਿਹੜੀ ਰਿਟਰਨ ਆ ਉਹ ਫਾਈਲ ਕੀਤੀ। ਪ੍ਰਨੀਤ ਕੌਰ ਕੋਲ ਜਿਹੜੀ ਨਗਦੀ ਹੈ ਉਹ 4.5 ਲੱਖ ਹੈ। ਇੱਕ ਨਾ ਫਰਮ ਹੁੰਦੀ ਹੈ ਜਿਹੜੀ ਕਾਫੀ ਜਿਹੜੀਆਂ ਜਾਇਦਾਦਾਂ ਨੇ ਉਹ ਫਰਮ ਦੇ ਅਧੀਨ ਹੁੰਦੀ ਹੈ, HUF ਕਹਿੰਦੇ ਨੇ ਉਹਨੂੰ, ਅਤੇ ਉਹਦੇ 'ਚ 47,75,00,000 ਰੁਪਏ ਜਿਹੜੇ ਆ ਉਹ ਫਰਮ ਦੇ ਜਿਹੜਾ ਉਹ ਸਾਰਾ ਉਹਨਾਂ ਦਾ ਸਿਸਟਮ ਚਲਾ ਰਹੇ ਨੇ। ਜਿਹੜੀ ਸਿਸਮਾ ਫਾਰਮ ਹੈ, ਸਿਸਮਾ ਫਾਰਮ ਦੀ ਜਿਹੜੀ ਕੀਮਤ ਹੈ ਉਹ 12,50,000 ਰੁਪਏ ਆ। ਮੋਤੀ ਮਹਿਲ ਪਟਿਆਲਾ ਜਿੱਥੇ ਉਹਨਾਂ ਦੀ ਰਹਿਸ਼ ਹੈ, ਜੱਦੀ ਰਹਿਸ਼ ਉਹਦੀ ਕੀਮਤ ਉਹ 35,00,000 ਰੁਪਏ। ਕਿ ਪ੍ਰਨੀਤ ਕੌਰ ਜਿਹੜੇ ਹੈਗੇ ਨੇ ਉਹ ਬੇਦਾਗ ਨੇ, ਕੋਈ ਪਰਚਾ ਨਹੀਂ, ਅਤੇ ਐਨਕੇ ਸ਼ਰਮਾ ਦੇ ਉੱਪਰ 3 ਪਰਚੇ ਨੇ। 2,39,02,770 ਰੁਪਏ ਦੀ ਜਿਹੜੀ ਰਿਟਰਨ ਆ ਉਹ ਉਹਨਾਂ ਨੇ ਨਸ਼ਰ ਕੀਤੀ ਆ ਚੋਣ ਕਮਿਸ਼ਨ ਕੋਲ। ਪ੍ਰੋਪਰਟੀ ਹੈ, ਜਾਇਦਾਦ ਆ ਜਿਹੜੀ ਉਹ 18.5 ਕਰੋੜ ਦੇ ਆਸ ਪਾਸ ਜਿਹੜੀ ਐਨਕੇ ਸ਼ਰਮਾ ਕੋਲ ਜਿਹੜੀ ਆਪਣੀ। ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਬੋਲਦਾ ਪੰਜਾਬ 'ਚ ਤੁਹਾਡਾ ਸਵਾਗਤ ਆ। ਅੱਜ ਅਸੀਂ ਉਹ ਦੋ ਚਿਹਰਿਆਂ 'ਤੇ ਜਿਹੜੀ ਆ ਤੁਹਾਨੂੰ ਝਾਤ ਮਰਾਵਾਂਗੇ। ਖਾਸ ਤੌਰ 'ਤੇ ਉਹ ਵੱਡੇ ਚਿਹਰੇ ਨੇ, ਜਾਨਕਿ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ ਅਤੇ ਦੂਜਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨਕੇ ਸ਼ਰਮਾ। ਇਹਨਾਂ ਦੋਨਾਂ 'ਤੇ ਜਿਹੜੀ ਅਕਾਊਂਟ ਦੀ ਗੱਲ ਕੀਤੀ ਜਾਵੇ, ਕਿੰਨਾ ਅਕਾਊਂਟ ਦੇ ਵਿੱਚ ਪੈਸਾ ਹੈ, ਕਿੰਨੀ ਜਾਇਦਾਦ ਹੈ, ਕਿੰਨੇ ਪਰਚੇ ਦਰਜ ਨੇ, ਆ ਤੁਹਾਨੂੰ ਸਾਰੀ ਡਿਟੇਲ ਜਿਹੜੀ ਆ ਉਹ ਬੋਲਦਾ ਪੰਜਾਬ ਦੇ ਵਿੱਚ ਜਿਹੜੀ ਆ ਨਸ਼ਰ ਕਰਾਂਗੇ। ਮੇਰੇ ਨਾਲ ਜਿਹੜਾ ਮੇਰੇ ਸਹਿਯੋਗੀ ਗੁਰਮੁਖ ਸਿੰਘ ਰਪਾਣਾ ਜੀ ਮੌਜੂਦ ਨੇ। ਰਪਾਣਾ ਜੀ, ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਜੀ ਰਪਾਣਾ ਜੀ, ਕੱਲ੍ਹ ਆਪਾਂ ਦੋ ਜਿਹੜੇ ਡਾਕਟਰਾਂ ਦੀ ਗੱਲ ਕੀਤੀ ਸੀ ਵੀ ਉਹਨਾਂ ਕੋਲ ਕਿੰਨੀ ਪ੍ਰੋਪਰਟੀ ਹੈ, ਕਿੰਨਾ ਕੈਸ਼ ਹੈ ਅਤੇ ਕਿੰਨੀ ਜਾਇਦਾਦ ਹੈ, ਅਤੇ ਅੱਜ ਆਪਾਂ ਦੋ ਹੋਰ ਜਿਹੜਾ ਚਿਹਰਿਆਂ ਦੀ ਆਪਣੀ ਰਿਪੋਰਟ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਦੱਸੋ ਵੀ ਕਿਹੜੀ ਜਿਹੜੀ ਤੁਸੀਂ ਰਿਪੋਰਟ ਕੱਢੀ ਹੈ ਉਹ ਕਿਹੜੀ ਰਿਪੋਰਟ ਹੈ ਅਤੇ ਕਿੰਨੀ ਕੁ ਪ੍ਰੋਪਰਟੀ ਹੈ ਅਤੇ ਕਿੰਨਾ ਕੁ ਕੈਸ਼ ਹੈ ਉਹਨਾਂ ਕੋਲ। ਅਮਰਜੀਤ, ਗੱਲ ਇਹ ਆ ਕਿ ਦਰਸ਼ਕਾਂ ਨੂੰ ਵੀ ਦੱਸਾਂਗੇ, ਅੱਜ ਦੱਸਣਾ ਜ਼ਰੂਰੀ ਹੈ ਕਿ ਅੱਜ ਅਸੀਂ ਬੋਲਦਾ ਪੰਜਾਬ ਦੇ ਵਿੱਚ ਤੁਹਾਨੂੰ ਇਹ ਵੀ ਦੱਸਾਂਗੇ ਕਿ ਬਹੁਤ ਚਰਚਿਤ ਕੈਪਟਨ ਅਮਰਿੰਦਰ ਸਿੰਘ ਦੇ ਸਿਸਮਾ ਫਾਰਮ ਦੀ ਕੀਮਤ ਕਿੰਨੀ ਹੈ ਅਤੇ ਉਹਨਾਂ ਦੇ ਪਟਿਆਲਾ ਮੋਤੀ ਮਹਿਲ ਜਿੱਥੇ ਰਹਿਸ਼ ਆ ਉਹਨਾਂ ਦੀ ਉਹਦੀ ਕੀਮਤ ਕਿੰਨੀ ਹੈ, ਉਹ ਵੀ ਇਹਦੇ ਵਿੱਚ ਦੱਸਾਂਗੇ। ਕਿਉਂਕਿ ਪ੍ਰਨੀਤ ਕੌਰ ਜਿਹੜੇ ਭਾਰਤੀ ਜਨਤਾ ਪਾਰਟੀ ਤੋਂ ਉਮੀਦਵਾਰ ਨੇ ਅਤੇ ਨਾਲ ਐਨਕੇ ਸ਼ਰਮਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਨੇ, ਦੋਨਾਂ ਦੀ ਜਾਇਦਾਦ ਨਗਦੀ ਅਤੇ ਹੋਰ ਜਿਹੜੀ ਆ ਇਹਨਾਂ ਕੋਲ ਗੱਡੀਆਂ ਕਾਰਾਂ ਜੋ ਵੀ ਆ ਉਹ ਸਾਰੇ 'ਤੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪ੍ਰਨੀਤ ਕੌਰ ਦੀ, ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਨੇ, ਅਤੇ ਗੱਲ ਸਭ ਤੋਂ ਪਹਿਲਾਂ ਪ੍ਰਨੀਤ ਕੌਰ ਦੀ ਕਰ ਰਹੇ ਹਾਂ ਆਪਾਂ। ਅਮਰਜੀਤ, ਉਹਨਾਂ ਨੇ 2023-24 ਦੀ ਜਿਹੜੀ ਰਿਟਰਨ ਉਹ ਫਾਈਲ ਕੀਤੀ ਹੈ, ਉਹਦਾ ਜਿਹੜਾ ਵੇਰਵਾ ਉਹ ਨਸ਼ਰ ਕੀਤਾ ਚੋਣ ਕਮਿਸ਼ਨ ਦੇ ਕੋਲ। ਉਹਨਾਂ ਨੇ 31,87,780 ਰੁਪਏ ਦੀ ਜਿਹੜੀ ਰਿਟਰਨ ਆ ਉਹ ਫਾਈਲ ਕੀਤੀ ਹੈ, ਕਿ ਜੋ ਜਿਹੜਾ ਆਪਾਂ ਰਿਟਰਨ ਭਰ ਸਰਕਾਰ ਰਿਟਰਨ ਭਰਦੇ ਹਾਂ ਆਪਾਂ, ਜਦਕਿ ਕੈਪਟਨ ਅਮਰਿੰਦਰ ਸਿੰਘ ਨੇ, ਕਿਉਂਕਿ ਰਿਟਰਨ ਆਪਾਂ ਉਹਦੀ ਗੱਲ ਕਰ ਰਹੇ ਹਾਂ ਜਿਹੜੀ ਉਹਨਾਂ ਨੇ ਚੋਣ ਕਮਿਸ਼ਨ ਦੇ ਕੋਲ ਨਸ਼ਰ ਕੀਤੀ ਹੈ ਐਫੀਡੇਵਿਟਾਂ ਰਾਹੀਂ। ਅਤੇ ਕੈਪਟਨ ਅਮਰਿੰਦਰ ਸਿੰਘ ਨੇ 24,05,210 ਰੁਪਏ ਦੀ ਜਿਹੜੀ ਰਿਟਰਨ ਆ ਉਹ ਨਸ਼ਰ ਕੀਤੀ ਹੈ। ਕਿ ਸਾਬਕਾ ਮੁੱਖ ਮੰਤਰੀ ਦੀ ਗੱਲ ਕੀਤੀ ਜਾਵੇ ਤਾਂ 24 ਲੱਖ ਰੁਪਏ ਦੀ ਰਿਟਰਨ ਜਿਹੜੀ ਉਹ ਫਾਈਲ ਕੀਤੀ, ਸਾਲ ਓਵਰ ਹੁੰਦੀ ਆ। ਬਿਲਕੁਲ ਸਾਲ ਬਾਅਦ। ਹੁਣ ਪ੍ਰਨੀਤ ਕੌਰ ਕੋਲ ਜਿਹੜੀ ਨਗਦੀ ਹੈ ਉਹ 4.5 ਲੱਖ ਹੈ, ਅਤੇ ਜੇ ਕੈਪਟਨ ਅਮਰਿੰਦਰ ਸਿੰਘ ਕੋਲ 80,000 ਰੁਪਏ ਨਗਦੀ ਹੈ ਉਹਨਾਂ ਦੀ ਜੇਬ 'ਚ, 80,000 ਰੁਪਏ, ਇਹ ਬੜਾ ਹਾਸੋਹੀਣ ਹੈ ਵੀ ਸਾਬਕਾ ਮੁੱਖ ਮੰਤਰੀ ਕੋਲ ਸਿਰਫ 80,000 ਨਗਦੀ। ਬਿਲਕੁਲ, ਹੁਣ ਗੱਲ ਇਹ ਹੈ ਵੀ ਜਿਹੜੀ ਪ੍ਰਨੀਤ ਕੌਰ ਨੇ ਉਹਨਾਂ ਦਾ SBI ਦੇ ਵਿੱਚ
34,44,188 ਰੁਪਏ ਨੇ। ਇੱਕ ਹੋਰ ਉਹਨਾਂ ਦਾ ਖਾਤਾ ਜਿਨ੍ਹਾਂ ਦੇ ਵਿੱਚ 19,34,357 ਰੁਪਏ ਨੇ। ਇੱਕ ਹੋਰ ਪੰਜਾਬ ਐਂਡ ਸਿੰਧ ਬੈਂਕ 'ਚ ਖਾਤਾ, ਉਹ 'ਚ 74,000 ਰੁਪਏ ਨੇ। 74,000 ਉੱਪਰ ਕੁਝ ਥੋੜ੍ਹੇ ਬਹੁਤੇ ਪੈਸੇ ਹੋਰ ਨਾਲ ਨੇ, ਜਿਵੇਂ 836 ਇੱਦਾਂ ਦਾ ਹੈਗਾ। ਅਤੇ ਇੱਕ SBI 'ਚ ਖਾਤਾ, ਉਹ 'ਚ 67,56,112 ਰੁਪਏ ਨੇ। ਅਤੇ ਇੱਕ ਹੋਰ ਉਹਨਾਂ ਦਾ OBC 'ਚ ਖਾਤਾ ਹੈ, ਉਹਦੇ 'ਚ 33,424 ਰੁਪਏ ਨੇ। ਇੱਕ ਉਹਨਾਂ ਦੀ FDI ਹੈ, ਉਹ SBI 'ਚ ਹੈ, ਉਹ 10,53,291 ਰੁਪਏ ਦੀ ਹੈ। ਅਤੇ ਇੱਕ ਹੋਰ ਜਿਹੜੀ FDI ਉਹਨਾਂ ਦੀ ਹੈਗੀ ਹੈ, ਉਹ 13,71,708 ਰੁਪਏ ਦੀ। ਇਹ ਉਹਨਾਂ ਦੀਆਂ FDI ਨੇ। ਅਤੇ ਕੁੱਲ ਮਿਲਾ ਕੇ ਜੇਕਰ ਆਪਾਂ ਗੱਲ ਕਰੀਏ ਤਾਂ ਲਗਭਗ 1.5 ਕਰੋੜ ਦੇ ਆਸ ਪਾਸ ਜਿਹੜੀ ਇਹ ਸਾਰੀ ਜਿਹੜੀ ਰਕਮ ਬਣਦੀ ਹੈ ਪ੍ਰਨੀਤ ਕੌਰ ਦੀ। ਹੁਣ ਉਹਨਾਂ ਕੋਲ ਸ਼ੇਅਰ ਹੈ ਅਤੇ ਉਹ 1,40,524 ਰੁਪਏ ਦੇ ਆ। ਅਤੇ ਉਹਨਾਂ ਨੇ ਕੁਝ ਫਾਈਨਾਂਸ ਜਿਹੜਾ ਹੈਗਾ ਲੋਨ ਦਿੱਤਾ ਹੋਇਆ, ਉਹ ਹੈਗਾ 27,00,000 ਰੁਪਏ। ਉਹਨਾਂ ਕੋਲ 3 ਗੱਡੀਆਂ ਨੇ ਜਿਹਦੀ ਕੀਮਤ 50,00,000 ਰੁਪਏ ਆ। ਸੋਨਾ ਉਹਨਾਂ ਕੋਲ 40,80,000 ਰੁਪਏ ਦਾ ਅਤੇ 2,71,07,854 ਰੁਪਏ ਨੇ ਜਿਹੜੇ ਇਹ ਬਣਦੇ ਨੇ। ਜਿਹੜੀ ਜਾਇਦਾਦ ਹੈ ਉਹ ਉਹਨਾਂ ਕੋਲ 3,71,05,000 ਰੁਪਏ ਜਿਹੜੀ ਉਹਨਾਂ ਕੋਲ ਜਾਇਦਾਦ ਹੈ। ਜਾਣੀ ਕਿ ਮਹਿਲ ਦਾ ਜ਼ਿਕਰ ਨਹੀਂ ਕੀਤਾ ਗਿਆ, ਕਰਦੇ ਬਿਲਕੁਲ। ਉਹ ਦੇਖੋ, ਉਹ ਕੈਪਟਨ ਅਮਰਿੰਦਰ ਸਿੰਘ ਦੇ ਖਾਤੇ ਜਾਏਗਾ। ਓਕੇ, ਠੀਕ। ਇਹ ਕਿਉਂਕਿ ਜਿਹੜੀ ਇਹ ਰਿਟਰਨ ਆ, ਇਹ ਪ੍ਰਨੀਤ ਕੌਰ ਅਤੇ ਉਹਨਾਂ ਦੇ ਪਤੀ ਕੈਪਟਨ ਅਮਰਿੰਦਰ ਸਿੰਘ ਦੇ, ਜਿਹੜੀ ਉਹ ਦੋਵਾਂ ਦੀ ਜਿਹੜੀ ਸਪਾਊਸ ਦੀ ਅਤੇ ਆਪਣੀ ਜਿਹੜੀ ਸੈਲਫ, ਆਪਾਂ ਕੱਲ੍ਹ ਜਿਵੇਂ ਗੱਲ ਕੀਤੀ ਹੈ ਕਿ ਉਹ ਦੋਨਾਂ ਦੇ ਜਿਹੜੇ ਵੇਰਵੇ ਨੂੰ ਨਸ਼ਰ ਕਰਨੇ ਪੈਂਦੇ ਨੇ। ਇਹ ਆਪਾਂ ਹੁਣ ਗੱਲ ਪ੍ਰਨੀਤ ਕੌਰ ਦੀ ਕੀਤੀ ਹੈ, ਹੁਣ ਗੱਲ ਕੈਪਟਨ ਅਮਰਿੰਦਰ ਸਿੰਘ ਦੀ ਕਰਦੇ ਹਾਂ ਆਪਾਂ। ਉਹਨਾਂ ਕੋਲ ਜਿਵੇਂ ਆਪਾਂ ਪਹਿਲਾਂ ਦੱਸ ਚੁੱਕੇ ਹਾਂ ਕਿ ਉਹਨਾਂ ਨੇ 24,05,000 ਦੇ 210 ਰੁਪਏ ਦੀ ਰਿਟਰਨ ਫਾਈਲ ਕੀਤੀ ਆ, 80,000 ਰੁਪਏ ਉਹਨਾਂ ਕੋਲ ਨਕਦੀ ਹੈ। ਅਤੇ ਇੱਕ ਉਹਨਾਂ ਦਾ ਖਾਤਾ ਜਿਹੜਾ ਪੰਜਾਬ ਐਂਡ ਸਿੰਧ ਬੈਂਕ 'ਚ ਹੈ, ਉਹਦੇ 'ਚ 51,778 ਰੁਪਏ ਨੇ। ਅਤੇ ਇੱਕ SBI 'ਚ ਹੈ, ਉਹਦੇ 'ਚ ਬੜੀ ਮੇਰਾ ਦਰਸ਼ਕ ਸੋਚ ਰਹੇ ਹੋਣਗੇ ਵੀ ਹਾਂ ਵੀ ਸਾਬਕਾ ਮੁੱਖ ਮੰਤਰੀ ਦੇ ਅਕਾਊਂਟ ਦੇ ਵਿੱਚ ਸਿਰਫ 51,000 ਰੁਪਏ ਨੇ। ਹਾਂ, ਹੋਰ ਵੀ ਇਸ ਤੋਂ ਵੀ ਥੱਲੇ ਇੱਕ SBI 'ਚ ਵੀ ਖਾਤਾ, ਉਹਦੇ 'ਚ 3773 ਰੁਪਏ ਉਹਨਾਂ ਦੇ। ਅਤੇ ਇੱਕ SBI 'ਚ ਹੋਰ ਅਕਾਊਂਟ ਹੈ, ਉਹਦੇ 24,94,417 ਰੁਪਏ ਨੇ। ਇੱਕ HDFC ਬੈਂਕ ਦੇ ਵਿੱਚ ਹੈ, ਉਹ 'ਚ 12,20,000 ਰੁਪਏ ਆ। ਇੱਕ ਉਹਨਾਂ ਦਾ HDFC ਹੋਰ ਖਾਤਾ ਹੈ, ਉਹਦੇ 'ਚ ਮੇਰੇ ਖਿਆਲ ਸਾਰਾ 2-3,000 ਰੁਪਏ ਹੀ ਹੈ। ਇੱਕ SBI 'ਚ ਖਾਤਾ ਹੋਰ ਹੈ ਉਹਨਾਂ ਦਾ, ਅਤੇ ਉਹਦੇ 'ਚ 6,23 ਰੁਪਏ ਨੇ। ਇੱਕ PNB 'ਚ ਖਾਤਾ, ਉਹ 'ਚ 38,000 ਦੇ ਆਸ ਪਾਸ ਖਾਤੇ ਪਏ ਨੇ। ਇੱਕ OBC 'ਚ ਆ, ਉਹ 'ਚ 10,000 ਰੁਪਏ ਆ। ਟੋਟਲ ਜਿਹੜਾ ਹੈਗਾ ਉਹ 38,28,859 ਰੁਪਏ। ਪਰ ਕੁੱਲ ਮਿਲਾ ਕੇ ਵੀ ਕਈ ਵਾਰ ਨਾ ਅਮਰਜੀਤ, ਗੱਲ ਇਹ ਹੈ ਕਿ ਕਈ ਵਾਰ ਨਾ ਪੁਰਾਣੇ ਖਾਤੇ ਖੁੱਲ੍ਹੇ ਹੁੰਦੇ ਨੇ, ਜਾਂ ਕਈ ਵਾਰ ਆਪਾਂ ਖਾਤੇ ਮੰਨ ਲਓ ਸਪੋਜ਼ ਕਰੋ ਕਿਸੇ ਦਾ ਚੰਡੀਗੜ੍ਹ ਵੀ ਘਰ ਹੈ, ਉੱਥੇ ਲੋੜ ਪੈਣ ਦੀ ਅਕਾਊਂਟ ਖੁਲਾ ਲਿਆ, ਕਿਸੇ ਦਾ ਪਟਿਆਲੇ ਖਾਤਾ ਘਰ ਹੈਗਾ, ਫਿਰ ਇੱਥੇ ਵੀ ਅਕਾਊਂਟ ਖੁਲਾ ਲਿਆ, ਕਈ ਵਾਰ ਲੋੜ ਪੈ ਜਾਂਦੀ ਹੈ, ਕਿਸੇ ਦਾ ਲੁਧਿਆਣੇ ਆ, ਮਤਲਬ ਇੱਦਾਂ ਅਲੱਗ ਅਲੱਗ ਜਿਹੜੇ ਹੈਗੇ ਨੇ ਖਾਤੇ 'ਚ ਪਾਣੇ। ਦਰਸ਼ਕਾਂ ਤਾਂ ਹੀ ਸੋਚ ਰਹੇ ਹੋਣਗੇ ਵੀ ਸਾਬਕਾ ਮੁੱਖ ਮੰਤਰੀ ਹੋਵੇ ਅਤੇ ਅਕਾਊਂਟ ਦੇ ਵਿੱਚ ਸਿਰਫ ਇੰਨੇ ਕੁ ਪੈਸੇ ਹੋਣ, ਕਿਉਂਕਿ ਵੱਡੀ ਗੱਲ ਕੈਪਟਨ ਅਮਰਿੰਦਰ ਸਿੰਘ ਕੋਲ ਗੱਡੀ ਨਹੀਂ ਹੈ ਕੋਈ। ਅੱਛਾ ਜੀ, ਵਾਹ। ਕੈਪਟਨ ਅਮਰਿੰਦਰ ਸਿੰਘ ਦੇ ਕੋਲ ਕੋਈ ਗੱਡੀ ਨਹੀਂ ਹੈਗੀ। ਉਹਨਾਂ ਨੇ ਚੋਣ ਕਮਿਸ਼ਨ ਕੋਲ ਨਸ਼ਰ ਕੀਤਾ ਕਿ ਮੇਰੇ ਕੋਲ ਕੋਈ ਗੱਡੀ ਨਹੀਂ ਹੈ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਕੋਲ ਸੋਨਾ ਜਿਹੜਾ 65,64,000 ਰੁਪਏ ਦਾ ਉਹਨਾਂ ਕੋਲ ਸੋਨਾ, ਅਤੇ 1,52,32,848 ਰੁਪਏ ਜਿਹੜੇ ਟੋਟਲ ਇਹ ਬਣਦੇ ਨੇ। ਹੁਣ ਉਹਨਾਂ ਨੇ ਇੱਕ HUF ਫਰਮ ਬਣਾਈ ਹੋਈ ਆ, ਇੱਕ ਨਾ ਫਰਮ ਹੁੰਦੀ ਹੈ ਜਿਹੜੀ ਕਾਫੀ ਜਿਹੜੀਆਂ ਜਾਇਦਾਦਾਂ ਨੇ ਉਹ ਫਰਮ ਦੇ ਅਧੀਨ ਹੁੰਦੀ ਹੈ, HUF ਕਹਿੰਦੇ ਨੇ ਉਹਨੂੰ। ਅਤੇ ਉਹਦੇ 'ਚ 47,75,00,000 ਰੁਪਏ ਜਿਹੜੇ ਆ ਉਹ ਫਰਮ ਦੇ, ਜਿਹੜਾ ਉਹ ਸਾਰਾ ਉਹਨਾਂ ਸਿਸਟਮ ਚਲਾ ਰਹੇ ਨੇ। ਜਿਹੜੀ ਸਿਸਮਾ ਫਾਰਮ ਹੈ, ਸਿਸਮਾ ਫਾਰਮ ਦੀ ਜਿਹੜੀ ਕੀਮਤ ਹੈ
ਉਹ 12,50,000 ਰੁਪਏ ਆ ਜਿਹੜਾ ਬਹੁਤ ਚਰਚਿਤ ਸਿਸਮਾ ਫਾਰਮ ਜਿਹਨੂੰ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ ਕਹਿ ਰਹੇ ਜਿਹੜਾ ਹੈਗਾ ਵੀ ਉਹ ਢਾਉਣਾ ਪਿੱਛੇ ਪਿੱਛੇ ਕਹਿ ਰਹੇ ਸੀ ਬੜੇ ਤੰਜ ਕਸ ਰਹੇ ਸੀ ਵੀ ਉੱਥੇ ਕਬਜ਼ਾ ਕੀਤਾ ਹੋਇਆ ਉਹਨੂੰ ਛੁਡਾਵਾਂਗੇ ਹਨਾ ਉਹਦੀ ਕੀਮਤ 12,00,000 ਰੁਪਏ 50,000 ਰੁਪਏ ਆ। ਰਵਾਲਾ ਜੀ ਬਹੁਤ ਲੋਕ ਸੋਚ ਰਹੇ ਵੀ ਸਿਸਮਾ ਫਾਰਮ ਜਿਹੜੀ ਕੀਮਤ ਆ ਉਹ 12,00,000 ਦੇ ਆਸ ਪਾਸ ਹੈ ਕਿਉਂਕਿ ਜਿਹੜੇ 28 ਬਿਘਿਆਂ 'ਚ ਹੈ ਇਹਦੀ ਜਿਹੜੀ ਏਰੀਆ ਹੈਗਾ ਉਹ 28 ਬਿਘੇ 5 ਬਿਸਵੇ 'ਚ ਬਣਿਆ ਹੋਇਆ ਉਹ ਸਿਸਮਾ ਫਾਰਮ। ਹੁਣ ਗੱਲ ਇਹ ਕਿ ਉਹਨਾਂ ਦੇ ਮੋਤੀ ਮਹਿਲ ਪਟਿਆਲਾ ਜਿੱਥੇ ਉਹਨਾਂ ਦੀ ਰਹਿਸ਼ ਹੈ ਜੱਦੀ ਰਹਿਸ਼ ਆ ਇਹ ਵੀ ਕਾਫੀ ਚਰਚਿਤ ਰਿਹਾ ਬਹੁਤ ਚਰਚਾ 'ਚ ਰਹਿੰਦਾ ਕਿਸੇ ਨੂੰ ਪੁੱਛ ਲਓ ਕਿੱਥੇ ਜਾਣਾ ਮੋਤੀ ਮਹਿਲ ਹੈ ਨਾ ਉਹ ਬੜਾ ਚਰਚਾ 'ਚ ਆ ਜਿਹੜੀ ਉਹਦੀ ਕੀਮਤ ਉਹ 35,00,000 ਰੁਪਏ। ਦਰਸ਼ਕ ਇਹ ਵੀ ਸੋਚ ਰਹੇ ਹੋਣ ਕਿ ਇੰਨਾ ਮਸ਼ਹੂਰ ਜਿਹੜਾ ਏਰੀਆ ਇੰਨੀ ਜਗ੍ਹਾ ਅਤੇ ਉਹਦੀ ਕੀਮਤ 35,00,000 ਉਹਨਾਂ ਨੇ ਚੋਣ ਕਮਿਸ਼ਨ ਕੋਲ ਇਹਦੀ ਜਿਹੜੀ ਕੀਮਤ ਆ ਉਹ ਔਰ ਇੱਕ ਹੋਰ ਵੀ ਆ ਮਾਰਕੀਟ ਵੈਲਿਊ ਉਹਨਾਂ ਨੇ ਨਸ਼ਰ ਕੀਤੀ ਹੈ 35,00,000 ਰੁਪਈਏ। ਸੋ ਇਹ ਤਾਂ ਸੀ ਪਰਨੀਤ ਕੌਰ ਦਾ ਅਤੇ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਉਹਨਾਂ ਨੇ ਚੋਣ ਕਮਿਸ਼ਨ ਕੋਲ ਨਸ਼ਰ ਕੀਤਾ। ਹੁਣ ਇਹ ਆਪਾਂ ਕੱਲ੍ਹ ਫਿਰ ਗੱਲ ਦੱਸੀ ਸੀ ਕਿ ਜੇ ਕੋਈ ਦਰਸ਼ਕ ਇਸ ਚੀਜ਼ ਬਾਰੇ ਬਿਲਕੁਲ ਸੱਚਾਈ ਜਾਣਨਾ ਚਾਹੁੰਦਾ ਹੋਵੇ ਜਾਂ ਇਹਨੂੰ ਹੋਰ ਡੂੰਘਾਈ 'ਚ ਜਾਣਾ ਚਾਹੁੰਦਾ ਹੋਵੇ ਤਾਂ ਉਹ ਜਿਹੜੀ ਚੋਣ ਕਮਿਸ਼ਨ ਆਫ ਇੰਡੀਆ ਦੀ ਜਿਹੜੀ ਵੈਬਸਾਈਟ ਹੈ ਉਹਦੇ 'ਤੇ ਜਾ ਕੇ ਇਹਨਾਂ ਦੇ ਐਫੀਡੇਵਿਟ ਪਏ ਨੇ ਉਹ ਤੁਸੀਂ ਡਾਊਨਲੋਡ ਕਰ ਸਕਦੇ ਹੋ ਫੋਟੋ ਸਟੇਟ ਕਰ ਸਕਦੇ ਹੋ ਪ੍ਰਿੰਟ ਕੱਢ ਕੇ ਉਹਦੀ ਪੂਰੀ ਡਿਟੇਲ ਹੈ ਜਿਹੜੀ ਉਹ ਦਰਸ਼ਕਾਂ ਨੂੰ ਸ਼ਾਇਦ ਦਊਗੀ ਆਪਣੇ ਕੋਲੋਂ ਡਿਟੇਲ ਲੈ ਕੇ ਆਏ ਨੇ ਕਿਉਂਕਿ ਅਸੀਂ ਵੀ ਜਿਹੜਾ ਹੈ ਚੋਣ ਕਮਿਸ਼ਨ ਦੀ ਵੈਬਸਾਈਟ ਦੇ ਉੱਪਰ ਜਾ ਕੇ ਸਰਚ ਕੀਤਾ ਹੈ ਸਰਚ ਕਰਨ ਤੋਂ ਬਾਅਦ ਜਿਹੜੀ ਸਾਰੀ ਡਿਟੇਲ ਆ ਉਹ ਕੱਢੀ ਹੈ ਤੁਸੀਂ ਉੱਥੋਂ ਕੱਢ ਸਕਦੇ ਹੋ ਬਿਲਕੁਲ। ਹੁਣ ਗੱਲ ਕਰ ਰਹੇ ਕਿ ਐਨਕੇ ਸ਼ਰਮਾ ਦੀ ਬਿਲਕੁਲ ਐਨਕੇ ਸ਼ਰਮਾ ਸ਼੍ਰੋਮਣੀ ਅਕਾਲੀ ਦੇ ਉਮੀਦਵਾਰ ਨੇ ਉਹ ਵੀ ਕਰੋੜਪਤੀ ਨੇ ਬਿਲਡਰ ਨੇ ਤੇ ਕਾਫੀ ਦੇਰ ਤੋਂ ਆਪਾਂ ਦੇਖ ਰਹੇ ਹਾਂ ਕਿ ਉਹ ਜਿਹੜੇ ਇੱਥੇ ਕੰਮ ਕਰ ਰਹੇ ਨੇ ਜੀਰਕਪੁਰ ਦੇ ਏਰੀਆ ਦੇ ਵਿੱਚ ਜਿਹੜਾ ਉਹਨਾਂ ਬਿਲਡਰ ਦਾ ਕੰਮ ਹੈ। ਹਾਂ ਬਿਲਕੁਲ ਹੁਣ ਸੱਚ ਇੱਕ ਗੱਲ ਰਹਿ ਗਈ ਕਿ ਪ੍ਰਨੀਤ ਕੌਰ ਜਿਹੜੇ ਹੈਗੇ ਨੇ ਬੇਦਾਗ ਨੇ ਕੋਈ ਪਰਚਾ ਨਹੀਂ ਤੇ ਐਨਕੇ ਸ਼ਰਮਾ ਦੇ ਉੱਪਰ 3 ਪਰਚੇ ਨੇ ਤੇ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕੀਤੀ ਨਹੀਂ ਉਹਨਾਂ ਤੇ ਕੋਈ ਨਹੀਂ ਤੇ ਉਹਨਾਂ ਦੇ ਪਰਚਾ ਹੈਗਾ ਪਰ ਦੇਖੋ ਕੈਪਟਨ ਅਮਰਿੰਦਰ ਸਿੰਘ ਵਾਲਾ ਜਿਹੜਾ ਹੈਗਾ ਉਹ ਦੱਸਣ ਦੀ ਲੋੜ ਨਹੀਂ ਕਿ ਉੱਥੇ ਪਰਚਾ ਹੈਗਾ ਨੇ ਪਰਚਾ ਸੈਲਫ ਤੇ ਦੱਸਣਾ ਪਏਗਾ ਕਿ ਮੇਰੇ ਤੇ ਇਹਨਾਂ ਪਰ ਸਪਾਊਸ ਦੀ ਸਿਰਫ ਜਾਇਦਾਦ ਹੈ ਵੇਰਵਾ ਤੇ ਕਿਉਂ ਕੈਪਟਨ ਅਮਰਿੰਦਰ ਸਿੰਘ ਦਾ ਆਪਾਂ ਦੇਖਿਆ ਸੀ ਕਿ ਪਹਿਲਾਂ ਇੱਕ ਦੋ ਕਾਫੀ ਸੀਗੇ ਜਿਹੜੇ ਜੋ ਸਰਕਾਰਾਂ ਸੀ ਉਦੋਂ ਤੇ ਉਹਦਾ ਆਪਾਂ ਜਿਹੜਾ ਜ਼ਿਕਰ ਉਹ ਨਹੀਂ ਕਰ ਰਹੇ ਆਪਾਂ ਪ੍ਰਨੀਤ ਕੌਰ ਦਾ ਜ਼ਿਕਰ ਕਰ ਰਹੇ ਹਾਂ। ਹੁਣ ਗੱਲ ਐਨਕੇ ਸ਼ਰਮਾ ਦੀ ਹੈ ਐਨਕੇ ਸ਼ਰਮਾ ਤੇ 3 ਪਰਚੇ ਨੇ ਤੇ ਉਹਨਾਂ ਨੇ 2022-23 ਦੀ ਜਿਹੜੀ ਰਿਟਰਨ ਉਹ ਨਸ਼ਰ ਕੀਤੀ ਹੈ 2,39,02,770 ਰੁਪਏ ਦੀ ਜਿਹੜੀ ਰਿਟਰਨ ਆ ਉਹ ਉਹਨਾਂ ਨੇ ਨਸ਼ਰ ਕੀਤੀ ਹੈ ਚੋਣ ਕਮਿਸ਼ਨ ਕੋਲ। ਉਹਨਾਂ ਕੋਲ 63,900 ਰੁਪਏ ਨਕਦੀ ਹੈ ਇੱਕ ਆਈਸੀ ਬੈਂਕ 'ਚ ਖਾਤਾ ਉਹਨਾਂ ਦਾ ਜਿੱਥੇ ਜਿਹ 86,500 ਰੁਪਏ ਆ ਉਸ ਤੋਂ ਬਾਅਦ ਇੱਕ IDBI ਬੈਂਕ ਹੈ ਉਹਦੇ 'ਚ ਖਾਤਾ ਜਿਹਦੇ 'ਚ 2,01,113 ਰੁਪਏ ਨੇ ਉਸ ਤੋਂ ਬਾਅਦ ਇੱਕ PNB ਹੈ ਉਹਦੇ 'ਚ ਖਾਤਾ ਉਹ 'ਚ 15,000 ਰੁਪਏ ਦੇ ਕਰੀਬ ਹੈ ਇੱਕ SBI 'ਚ ਖਾਤਾ ਉਹਦੇ 68,000 ਰੁਪਏ ਪਿਆ ਉਹਦੇ ਕੋਲ ਇੱਕ ICICI ਦੇ ਵਿੱਚ ਹੋਰ ਆ ਉਹਦੇ 'ਚ 50,000 ਰੁਪਏ ਦੇ ਆਸ ਪਾਸ ਪਏ ਨੇ ਅਤੇ ਕੁੱਲ ਮਿਲਾ ਕੇ ਜਿਹੜਾ ਹੈਗਾ 53,00,000 ਦੇ ਨੇੜੇ ਤੇੜੇ ਜਿਹੜੇ ਬੈਂਕਾਂ 'ਚ ਉਹਨਾਂ ਕੋਲ ਪੈਸੇ ਪਏ ਨੇ ਪਰ ਜਿਹੜਾ ਜ਼ਿਆਦਾ ਪੈਸਾ ਉਹ ਸ਼ੇਅਰ ਮਾਰਕੀਟ 'ਚ ਉਹਨਾਂ ਦਾ ਜਿਵੇਂ ਬਿਲਡਿੰਗ 'ਚ ਲਾਇਆ ਮਿਊਚਲ ਫੰਡ 'ਚ ਲਾਏ ਹੋਏ ਨੇ ਕਾਰੋਬਾਰ ਇਹੀ ਹਾਂ ਬਿਲਕੁਲ ਉਹਦੇ 'ਚ ਉਹਨਾਂ ਨੇ ਕਾਫੀ 13,26,84,800 ਰੁਪਏ ਮਤਲਬ ਕਿ 13,00,000 ਤੋਂ ਵੱਧ ਜਿਹੜੇ ਹੈਗੇ ਉਹਨਾਂ ਨੇ ਉਹ ਸ਼ੇਅਰ ਮਾਰਕੀਟ ਦੇ ਬਿਲਡਿੰਗ ਜਿਹੜਾ ਮਿਊਚਲ ਫੰਡ ਜਿਹੜਾ ਉਹਨਾਂ ਨੇ ਇਨਵੈਸਟਮੈਂਟ ਜਿਹੜੀ ਉਹ ਕੀਤੀ ਹੋਈ ਹੈ। ਇੱਕ LIC ਦੇ ਵਿੱਚ ਹੈਗਾ ਉਹਨਾਂ ਦੇ ਪੈਸੇ ਉਹ 8,00,000 ਰੁਪਏ ਜਿਹੜੇ ਉਹਨਾਂ ਕੋਲ ਪਏ ਨੇ ਇੱਕ ਉਹਨਾਂ ਨੇ ਜਿਹੜਾ ਫਾਈਨਾਂਸ ਆ ਜਿਹੜਾ ਲੋਨ ਫਾਈਨਾਂਸ ਕੀਤਾ ਹੋਇਆ ਉਹ ਉਹਨਾਂ ਨੇ 4,00,000 ਤੋਂ ਵੱਧ 4.5 ਕਰੋੜ ਦੇ ਆਸ ਪਾਸ ਜਿਹੜਾ ਉਹਨਾਂ ਨੇ ਉਹ ਫਾਈਨਾਂਸ ਕੀਤਾ ਹੋਇਆ ਅਤੇ 37-38 ਲੱਖ ਦੇ ਆਸ ਪਾਸ ਉਹਨਾਂ ਕੋਲ ਜਿਹੜਾ ਸੋਨਾ ਜਿਹੜਾ ਉਹਦੀ ਕੀਮਤ ਆ ਇੰਨੀ ਕੁ ਅਤੇ ਟੋਟਲ ਕੁੱਲ ਮਿਲਾ ਕੇ ਉਹਨਾਂ ਦੀ ਜਿਹੜੀ ਕੀਮਤ ਬਣਦੀ ਹੈ ਜੋ ਉਹਨਾਂ ਕੋਲ ਪ੍ਰੋਪਰਟੀ ਹੈ ਜਾਇਦਾਦ ਆ ਜਿਹੜੀ ਉਹ 18.5 ਕਰੋੜ ਦੇ ਆਸ ਪਾਸ ਜਿਹੜੀ ਐਨਕੇ ਸ਼ਰਮਾ ਕੋਲ ਜਿਹੜੀ ਆਪਣੀ ਉਹਨਾਂ ਦੀ। ਹੁਣ ਗੱਲ ਇਹ ਹੈ ਕਿ ਉਹਨਾਂ ਦੀ ਪਤਨੀ ਬਬੀਤਾ ਸ਼ਰਮਾ ਬਿਲਕੁਲ ਅਤੇ ਉਹਨਾਂ ਕੋਲ ਕੀ ਹੈ ਹੁਣ ਉਹਨਾਂ ਨੇ ਵੀ ਇੱਕ ਰਿਟਰਨ ਜਿਹੜੀ ਫਾਈਲ ਕੀਤੀ ਹੈ 8,56,000 ਦੀ 2022-23 ਉਹਨਾਂ ਨੇ ਫਾਈਲ ਕੀਤੀ ਹੈ
ਤੇ 55,000 ਉਹਨਾਂ ਕੋਲ ਨਗਦੀ ਹੈ। ਉਹਨਾਂ ਦਾ ਵੀ ਇੱਕ IDBI ਬੈਂਕ 'ਚ ਖਾਤਾ ਜਿਹਦੇ 'ਚ 26,580 ਰੁਪਏ ਨੇ, ਤੇ ਇਸੇ ਤਰ੍ਹਾਂ ਇੱਕ SBI 'ਚ ਆ ਉਹਦੇ 'ਚ 1,37,000 ਰੁਪਏ ਦੇ ਆਸ ਪਾਸ ਹੈ, ਇੱਕ ICICI 'ਚ ਆ ਉਹ 'ਚ 60,000 ਰੁਪਏ ਪਏ ਨੇ ਕੁੱਲ। ਉਹਨਾਂ ਜਿਹੜਾ ਬੈਂਕ ਦੇ ਵਿੱਚ ਜਿਹੜੀ ਨਗਦੀ ਕੈਸ਼ ਪਿਆ ਬੈਂਕਾਂ 'ਚ ਉਹ 2.5-3 ਲੱਖ ਰੁਪਇਆ ਜਿਹੜਾ ਉਹਨਾਂ ਨੇ ਡਿਟੇਲ ਦਿੱਤੀ ਹੈ ਜਿਹੜੀ ਨਸ਼ਰ ਕੀਤੀ ਹੈ ਚੋਣ ਕਮਿਸ਼ਨ ਕੋਲ 2.5-3 ਲੱਖ ਰੁਪਏ ਉਹਨਾਂ ਦਾ। ਜੇ ਆਪਾਂ ਗੱਲ ਕੀਤੀ ਜਾਵੇ, ਕਿਉਂਕਿ ਆਪਾਂ ਹੁਣ ਤੱਕ ਜਿਹੜਾ ਜ਼ਿਕਰ ਕਰ ਚੁੱਕੇ ਹਾਂ ਰਾਜਨੀਤਿਕ ਪਾਰਟੀਆਂ ਦੀ ਗੱਲ ਕੀਤੀ ਜਾਵੇ, ਤਾਂ ਇਹਨਾਂ ਕੋਲ ਕੈਸ਼ ਜਿਹੜਾ ਹੈ 50,000, 60,000, 70,000, 35,000, 40,000, ਇਹ ਕਿਉਂ ਇੰਨਾ ਘੱਟ ਕਿਉਂ ਹੁੰਦਾ? ਸਿਰਫ 2 ਕੁ ਉਹਨਾਂ ਦੀਆਂ ਉਹ ਹੋਰ ਰਹਿਗੀਆਂ, ਇੱਕ ਉਹਨਾਂ ਨੇ ਸ਼ੇਅਰ ਮਾਰਕੀਟ ਜਿਹੜਾ ਲੱਗਿਆ, ਜਿਵੇਂ ਪਹਿਲਾਂ ਕਹਿੰਦੇ ਬਿਲਡਿੰਗ ਮਿਊਚਲ ਫੰਡ ਇਹ ਲਾਏ ਹੋਏ ਨੇ, ਉਹ 1,32,000 ਰੁਪਏ ਉਹਨਾਂ ਨੇ ਲਾਇਆ ਹੋਇਆ। LIC ਉਹਨਾਂ ਦਾ 10 ਕੁ ਲੱਖ, 10.5-11 ਲੱਖ ਰੁਪਇਆ ਪਿਆ, ਅਤੇ ਫਾਈਨਾਂਸ ਜਿਹੜਾ ਉਹ 39 ਕਰੋੜ ਰੁਪਇਆ ਜਿਹੜਾ ਫਾਈਨਾਂਸ ਆਪਾਂ ਲੋਨ ਕਹਿ ਦਿੰਦੇ ਹਾਂ ਉਹ ਉਹਨਾਂ ਨੇ ਕੀਤਾ ਹੋਇਆ, ਅਤੇ 10.5-10 ਲੱਖ ਰੁਪਏ ਦਾ ਸੋਨਾ ਉਹਨਾਂ ਦੇ ਕੋਲ, ਅਤੇ ਕੁੱਲ ਮਿਲਾ ਕੇ ਉਹਨਾਂ ਕੋਲ ਵੀ ਜਿਹੜੀ ਜਾਇਦਾਦ ਆ ਕਰੋੜਾਂ ਰੁਪਏ ਦੀ ਹੈ। ਹੁਣ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਕੈਸ਼ ਬਿਲਕੁਲ ਜਿਹੜੀ ਹੈ ਵੀ ਕਿੰਨਾ ਕੁ ਆਪਾਂ ਜਿਹੜਾ, ਦੇਖੋ ਪਹਿਲੀ ਗੱਲ ਤਾਂ ਇਹ ਆ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੇ ਆਪਾਂ 50,000 ਤੋਂ ਵੱਧ ਜਿਹੜੀ ਨਗਦੀ ਉਹ ਲੈ ਕੇ ਚੱਲ ਨਹੀਂ ਸਕਦੇ ਅਤੇ ਆਪਾਂ ਰੱਖ ਨਹੀਂ ਸਕਦੇ। ਠੀਕ ਹੈ, ਕੈਂਡੀਡੇਟ ਆ, ਉਮੀਦਵਾਰ, ਇਹਨਾਂ ਨੂੰ ਦੱਸਣਾ ਪਏਗਾ ਵੀ ਜਿਹੜਾ ਪੈਸਾ ਕਿੱਥੋਂ ਹੈ, ਕਿਉਂਕਿ ਹਰ ਰੋਜ਼ ਤਾਂ ਬੈਂਕ ਨਹੀਂ ਜਾ ਸਕਦੇ। ਠੀਕ ਹੈ, ਤਾਂ ਜੇ ਮੰਨ ਲਓ ਵੀ ਕਿਸੇ ਕੋਲ 50 ਲੱਖ, ਕਿਸੇ ਕੋਲ 50,000 ਆ, ਕਿਸੇ ਕੋਲ 70,000 ਆ, ਕਿਸੇ ਕੋਲ 80,000 ਹੈ, ਤਾਂ ਉਹ ਉਮੀਦਵਾਰ ਨੂੰ ਇੰਨਾ ਕੁ ਤਾਂ ਨਾਲ ਰੱਖਣਾ ਪੈਂਦਾ, 10-20,000, 50,000 ਇੰਨਾ ਕੁ। ਮੰਨ ਲਓ ਜਿਹੜੇ ਚੋਣ ਦੇ ਖਰਚੇ ਵੀ ਨੇ, ਗੱਡੀਆਂ 'ਚ ਤੇਲ ਵੀ ਪਵਾਉਣਾ ਅਤੇ ਹੋਰ ਆ, ਮੰਨ ਲਓ ਜਿਹੜੀ ਮਟੀਰੀਅਲ ਆ ਜਿਹੜਾ ਚੋਣ ਮਟੀਰੀਅਲ ਉਹ ਵੀ ਖਰੀਦਣਾ ਹੈ ਨਾ, ਜਿਹੜਾ ਡੇਲੀ ਖਾਣ ਪੀਣ ਦੇ ਖਰਚੇ ਨੇ, ਰੈਲੀਆਂ ਨੇ, ਕਾਫੀ, ਚਲੋ ਇੰਨਾ ਕੁ ਤਾਂ ਰੱਖਣਾ ਪੈਂਦਾ। ਹੁਣ ਗੱਲ ਇਹ ਕਿ ਉਹਨਾਂ ਦੇ ਖਾਤਿਆਂ 'ਚ ਵੀ ਇੰਨਾ ਪੈਸਾ ਜਿਹੜਾ ਆਪਾਂ ਦੇ ਰਹੇ ਤਾਂ ਜ਼ਿਆਦਾ ਕਰ ਪੈਸਾ ਖਾਤਿਆਂ 'ਚ ਹੈ, ਖਾਤਿਆਂ 'ਚ, ਪਰ ਉਹਨਾਂ ਦੇ ਜਿਹੜੇ ਇਨ ਹੈਂਡ ਜਿਹੜੀ ਕੈਸ਼ ਹੈ ਉਹ ਘੱਟ ਹੈ, ਖਾਤਿਆਂ 'ਚ ਤਾਂ ਪੈਸਾ ਹੈਗਾ ਨਾ ਉਹਨਾਂ ਕੋਲ, ਅਤੇ ਉਹਨਾਂ ਨੇ ਕਿਸੇ ਦਾ ਮਿਊਚਲ ਫੰਡ 'ਚ ਲਾਇਆ ਹੋਇਆ, ਕਿਸੇ ਕੋਲ LIC ਪਈ ਹੈ, ਕਿਸੇ ਨੇ ਉਹਦੇ FDI ਕਰਾਈ ਹੋਈ ਹੈ, ਅਤੇ ਇੱਦਾਂ ਕਰਕੇ ਜਿਹੜਾ ਕੁੱਲ ਮਿਲਾ ਕੇ ਕਈਆਂ ਕੋਲ ਜਾਇਦਾਦ ਆ। ਮਤਲਬ ਕੁੱਲ ਮਿਲਾ ਕੇ ਆਪਾਂ ਜਿਹੜਾ ਹੁਣ ਤੱਕ ਜ਼ਿਕਰ ਕੀਤਾ, ਕੱਲ੍ਹ ਜ਼ਿਕਰ ਕੀਤਾ ਸੀ ਆਪਾਂ ਡਾਕਟਰ ਧਰਮਵੀਰ ਗਾਂਧੀ ਜਿਹੜੇ ਕਾਂਗਰਸ ਤੋਂ ਨੇ, ਅਤੇ ਡਾਕਟਰ ਬਲਵੀਰ ਸਿੰਘ ਆਮ ਆਦਮੀ ਪਾਰਟੀ ਤੋਂ, ਅਤੇ ਉਹਨਾਂ ਨੇ ਵੀ ਦੇਖੋ ਆਪਾਂ ਦੇਖਿਆ ਸੀ ਵੀ ਕਰੋੜਾਂ ਰੁਪਏ ਦੀ ਜਾਇਦਾਦ ਹੈ, ਕਰੋੜਪਤੀ ਨੇ ਉਹ ਵੀ, ਅਤੇ ਅੱਜ ਜਿਹੜੀ ਪ੍ਰਨੀਤ ਕੌਰ ਦੀ, ਜਿਹਦੇ ਕੋਲ ਪ੍ਰਨੀਤ ਕੌਰ ਅਤੇ ਕੈਪਟਨ ਅਮਰਿੰਦਰ ਸਿੰਘ ਜੱਦੀ ਪੁਸ਼ਤੀ, ਉਹ ਤਾਂ ਜਿਹੜੇ ਅਮੀਰ ਆ ਆਪਾਂ ਜੀ ਕਹਿ ਸਕਦੇ ਹਾਂ। ਉਸ ਤੋਂ ਬਾਅਦ ਜੇ ਗੱਲ ਕਰੀਏ NK ਸ਼ਰਮਾ ਦੀ, NK ਸ਼ਰਮਾ ਵੀ ਜਿਹੜੇ ਬਿਲਡਰ ਨੇ, ਬਿਲਡਰ ਨੇ ਉਹ ਨੇ, ਅਤੇ ਚੰਗਾ ਕਾਰੋਬਾਰ ਹੈ, ਚੰਗਾ ਕਾਰੋਬਾਰ ਹੈ। ਡਾਕਟਰ ਧਰਮਵੀਰ ਗਾਂਧੀ, ਦੇਖੋ ਇਹਨਾਂ ਨੇ ਕਦੇ, ਪ੍ਰਨੀਤ ਕੌਰ ਜਾਂ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਕਦੇ ਕਿਹਾ ਹੀ ਨਹੀਂ ਕਿ ਅਸੀਂ ਗਰੀਬ ਹਾਂ, ਗਰੀਬ ਹਾਂ, ਬਿਲਕੁਲ ਬਿਲਕੁਲ ਕਿਹਾ ਨਹੀਂ। ਠੀਕ ਹੈ, ਨਾ ਹੀ ਕਦੇ ਕਿਸੇ ਨੇ ਪੁੱਛਣ ਦੀ ਕੋਸ਼ਿਸ਼ ਕੀਤੀ। ਇਸੇ ਤਰ੍ਹਾਂ NK ਸ਼ਰਮਾ, ਉਹ ਸਾਰਿਆਂ ਨੂੰ ਪਤਾ ਬਿਲਡਰ ਨੇ। ਹੁਣ ਗੱਲ ਤਾਂ ਇਹ ਹੈ ਕਿ ਡਾਕਟਰ ਧਰਮਵੀਰ ਗਾਂਧੀ ਕਹਿ ਰਹੇ ਮੈਂ ਫਕੀਰ ਹੈ, ਫਕੀਰ ਹੈ ਬਿਲਕੁਲ, ਜਿਹੜੀ ਆਪਾਂ ਕੱਲ ਗੱਲ ਕੀਤੀ ਸੀ, ਪਰ ਉਹਨਾਂ ਕੋਲ ਜਦੋਂ ਆਪਾਂ ਜਾਇਦਾਦ ਦਾ ਵੇਰਵਾ ਦੇਖਿਆ ਉਹ ਵੀ ਕਰੋੜਾਂ ਰੁਪਏ 'ਚ, ਉਹਨਾਂ ਕੋਲ ਕਰੋੜਾਂ ਰੁਪਏ 'ਚ। ਇਸੇ ਤਰ੍ਹਾਂ ਡਾਕਟਰ ਬਲਵੀਰ ਦੇ, ਉਹਨਾਂ ਦਾ ਵੀ ਜਿਹੜਾ ਹੈਗਾ ਸਾਰਾ ਜਦੋਂ ਆਪਾਂ ਕੋਲ ਮਿਲਾ ਕੇ ਲਿਆ ਕਰੋੜਾਂ ਰੁਪਏ 'ਚ। ਇਸ ਕਰਕੇ ਜਿਹੜੀ ਗੱਲ ਹੈ ਵੀ ਜਾਇਦਾਦ, ਨਗਦੀ ਬੈਂਕਾਂ ਦੇ ਵਿੱਚ FDI ਜਿਹੜੇ ਸਾਰਾ ਕਰੋੜਾਂ 'ਚ ਆ ਜਾਂਦੀਆਂ, ਲੱਖਾਂ 'ਚ ਆਉਂਦੀਆਂ ਨੇ, ਪਰ ਉਹਨਾਂ ਕੋਲ ਇਨ ਹੈਂਡ ਕੈਸ਼ ਆ ਉਹੀ ਹੁੰਦਾ, ਕਿਸੇ ਕੋਲ 20,000 ਆ, ਕਿਸੇ ਕੋਲ 50,000 ਆ, ਅਤੇ ਇਸ ਤੋਂ ਬਾਅਦ ਤਾਂ ਮੇਰੇ ਖਿਆਲ ਲੋੜ ਪੈਂਦੀ ਵੀ ਨਹੀਂ ਹੈਗੀ। ਅਤੇ ਜੇ ਜ਼ਰੂਰਤ ਆ, ਕਿਉਂਕਿ ਇਹ ਜਿਹੜਾ ਵੇਰਵਾ ਨਾ ਵੀ ਉਹਨਾਂ ਕੋਲ ਜਿਹੜਾ ਪੈਸੇ ਪਏ ਨੇ, ਅਤੇ ਉਸ ਦਿਨ ਦੇ ਹੈਗੇ ਨੇ ਜਿਸ ਦਿਨ ਇਹਨਾਂ ਨੇ ਜਿਹੜੀ ਹੈਗੇ ਚੋਣ ਕਮਿਸ਼ਨ ਕੋਲ ਆਪਣੀ ਜਿਹੜੇ ਨੋਮੀਨੇਸ਼ਨ ਫਾਈਲ ਕੀਤੇ ਆ। ਇਹ ਉਸ ਦਿਨ ਦੀ ਡਿਟੇਲ ਹੈ ਜਦੋਂ ਪੱਤਰ ਭਰਨ ਵਾਸਤੇ ਗਏ, ਬਿਲਕੁਲ, ਕਿ ਸਾਡੇ ਕੋਲ ਅੱਜ ਇੰਨੇ ਪੈਸੇ ਆ, ਹੁਣ ਉਸ ਤੋਂ ਕਿੰਨੇ ਦਿਨ ਹੋ ਗਏ, ਤੇ ਅੱਜ ਉਹਨਾਂ ਦੇ ਵਿੱਚ ਸਪੋਜ਼ ਕਰੋ ਉਸ ਦਿਨ ਉਹਨਾਂ ਨੇ ਕਹਿਤਾ ਮੇਰੇ ਕੋਲ 50,000 ਹੈ, ਅੱਜ ਉਹ 70 ਵੀ ਹੋ ਸਕਦਾ, ਤੇ ਅੱਜ ਉਹ ਘੱਟ ਕੇ 5,000 ਵੀ ਹੋ ਸਕਦਾ, ਪੈਸੇ ਘੱਟ ਵੱਧ ਹੋ ਸਕਦੇ ਨੇ, ਪਰ ਉਹ ਡਿਟੇਲ ਜਿਹੜੀ ਹੈਗੀ ਹੈ ਸਾਰੀ ਜਿਹੜੀ ਦੱਸੀ ਹੈ ਇਹ ਜਦੋਂ ਨੋਮੀਨੇਸ਼ਨ ਫਾਈਲ ਕੀਤਾ ਹੈ ਉਸ ਦਿਨ ਦੀ ਫਾਈਲ। ਬਿਲਕੁਲ ਬਿਲਕੁਲ, ਪਾਣੀ ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅੱਜ ਅਸੀਂ ਤੁਹਾਨੂੰ ਬੋਲਦਾ ਪੰਜਾਬ ਦੇ ਵਿੱਚ ਸਾਰੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ ਕਿ ਸਿਸਮਾ ਫਾਰਮ ਦੀ ਕਿੰਨੀ ਕੀਮਤ ਹੈ, ਮੋਤੀ ਮਹਿਲ ਦੀ ਕਿੰਨੀ ਕੀਮਤ ਹੈ, ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਖਾਤੇ ਦੇ ਵਿੱਚ ਕਿੰਨੇ ਪੈਸੇ ਨੇ, ਪ੍ਰਨੀਤ ਕੌਰ ਦੇ ਖਾਤੇ ਦੇ ਵਿੱਚ ਕਿੰਨੇ ਪੈਸੇ ਨੇ, ਜੇਕਰ ਗੱਲ ਕੀਤੀ ਜਾਵੇ NK ਸ਼ਰਮਾ ਯਾਨੀ ਕਿ ਬਿਲਡਰ ਨੇ ਜਿਹੜੇ ਚੰਗੇ ਕਾਰੋਬਾਰੀ ਨੇ ਉਹਨਾਂ ਦੇ ਇਕੱਠ ਖਾਤੇ ਵਿੱਚ ਕਿੰਨੇ ਪੈਸੇ ਨੇ, ਕਿਉਂਕਿ ਅਕਸਰ ਹੀ ਲੋਕਾਂ ਦੇ ਦਿਮਾਗ ਦੇ ਵਿੱਚ ਇਹੀ ਹੁੰਦਾ ਹੈ ਕਿ ਜਿਹੜੇ
ਮੁੱਖ ਮੰਤਰੀ ਹੁੰਦੇ ਨੇ ਜਾਂ MP ਸਾਹਿਬਾਨ ਹੁੰਦੇ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਤਾ ਨਹੀਂ ਕਿੰਨਾ ਕਰੋੜਾਂ ਰੁਪਇਆ ਹੁੰਦਾ, ਪਰ ਅੱਜ ਅਸੀਂ ਜਿਹੜਾ ਬੋਲਦਾ ਪੰਜਾਬ ਵਿੱਚ ਤੁਹਾਨੂੰ ਜਿਹੜੀ ਸਾਰੀ ਡਿਟੇਲ ਆ ਉਹ ਦੱਸੀ ਹੈ ਵੀ ਕਿੰਨੇ ਕੁ ਪੈਸੇ ਜਿਹੜੇ ਉਹਨਾਂ ਦੇ ਖਾਤਿਆਂ ਦੇ ਵਿੱਚ ਹੁੰਦੇ ਨੇ ਅਤੇ ਉਹਨਾਂ ਦੀ ਜਿਹੜੀ ਜ਼ਮੀਨ ਅਤੇ ਜਾਇਦਾਦ ਹੁੰਦੀ ਹੈ ਉਹਨਾਂ ਦਾ ਕਿੰਨਾ ਮੁੱਲ ਹੁੰਦਾ। ਬੋਲਦਾ ਪੰਜਾਬ ਤੋਂ ਮੈਨੂੰ ਦਿਓ ਇਜਾਜ਼ਤ, ਧੰਨਵਾਦ।